ਤੁਸੀਂ ਦੇਖ ਰਹੇ ਹੋ ਨਵਰੰਗ ਟੀਵੀ। ਸਿਵਲ ਹਸਪਤਾਲ ਫਗਵਾੜਾ ਵਿਖੇ ਗਲਤ ਬਲੱਡ ਚੜਾਉਣ ਦਾ ਮਾਮਲਾ ਥੰਮਣ ਦਾ ਨਾਮ ਨਹੀਂ ਲੈ ਰਿਹਾ। ਇਸ ਮਾਮਲੇ ਵਿੱਚ ਜਿੱਥੇ ਪੰਜਾਬ ਸਰਕਾਰ ਵੱਲੋਂ ਸਖ਼ਤ ਐਕਸ਼ਨ ਲੈਂਦਿਆਂ ਹਸਪਤਾਲ ਦੇ SMO ਡਾਕਟਰ ਕਮਲ ਕਿਸ਼ੋਰ, BTO ਡਾਕਟਰ ਹਰਦੀਪ ਸੇਠੀ ਅਤੇ ਲੈਬ ਟੈਕਨੀਸ਼ੀਅਨ ਰਵੀ ਕੁਮਾਰ ਨੂੰ ਆਪਣੀ ਡਿਊਟੀ ਵਿੱਚ ਅਣਗਹਿਲੀ ਵਰਤਣ ਦੇ ਦੋਸ਼ ਹੇਠ ਮੁਅੱਤਲ ਕਰ ਦਿੱਤਾ ਗਿਆ ਸੀ। ਇਸ ਸਾਰੇ ਮਾਮਲੇ ਤੋਂ ਬਾਅਦ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਦੇ ਸਮੂਹ ਮੈਂਬਰਾਂ ਨੇ BTO ਡਾਕਟਰ ਹਰਦੀਪ ਸੇਠੀ ਅਤੇ ਲੈਬ ਟੈਕਨੀਸ਼ੀਅਨ ਰਵੀ ਕੁਮਾਰ ਖਿਲਾਫ਼ ਲਿਖਤੀ ਸ਼ਿਕਾਇਤ ਥਾਣਾ ਸਿਟੀ ਵਿਖੇ ਕੀਤੀ ਸੀ। ਇਸ ਸੰਬੰਧੀ ਗੱਲਬਾਤ ਕਰਦਿਆਂ ਥਾਣਾ ਸਿਟੀ ਦੇ ਸਬ ਇੰਸਪੈਕਟਰ ਬਰਜਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਵੱਖ ਵੱਖ ਧਾਰਾਵਾਂ ਤਹਿਤ FIR ਨੰਬਰ 42 ਦਰਜ ਕਰ ਲਈ ਗਈ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਦੋਸ਼ੀਆਂ ਦੀ ਜਲਦ ਹੀ ਗ੍ਰਿਫਤਾਰੀ ਵੀ ਕਰ ਲਈ ਜਾਵੇਗੀ। ਮਿਤੀ 8/2020 ਨੂੰ ਇੱਕ FIR ਦਰਜ ਹੋਈ ਸੀ ਸਾਡੇ ਪੁਲਿਸ ਸਟੇਸ਼ਨ ਸਿਟੀ ਫਗੌੜਾ ਦੇ। FIR ਨੰਬਰ 42 ਹੈ, ਅੰਡਰ ਸੈਕਸ਼ਨ 307, 465, 466, 468, 472, 120 ਵੀ। ਇਹ ਡਾਕਟਰ ਹਰਦੀਪ ਸੇਠੀ ਨੇ ਉਹਨਾਂ ਦੇ ਅਗੇਂਸਟ ਹੋਈ ਹੈ ਅਤੇ ਕੋਈ ਲੈਬ ਟੈਕਨੀਸ਼ੀਅਨ ਆ ਸਿਵਲ ਹੋਸਪਿਟਲ ਫਗੌੜਾ ਤੋਂ ਰਵੀ ਕੁਮਾਰ, ਉਹਨਾਂ ਦੇ ਅਗੇਂਸਟ ਕੀਤੀ ਗਈ ਹੈ। ਇਹਨਾਂ ਦੀ ਕੰਪਲੇਂਟ ਕੀਤੀ ਸੀ ਜੀ, ਆਪਣੇ ਹਿੰਦੁਸਤਾਨ ਬਲੱਡ ਡੋਨਰ ਵਾਲੇ ਆ, ਉਹਨਾਂ ਨੇ ਕੰਪਲੇਂਟ ਕੀਤੀ ਸੀ ਇਹਨਾਂ ਕਿਸੇ ਮਰੀਜ਼ ਨੂੰ ਕੋਈ ਗਲਤ ਖੂਨ ਚੜਾ ਦਿੱਤਾ ਸੀ। ਉਹਦੇ ਸੰਬੰਧ 'ਚ ਮੁਕੱਦਮਾ ਦਰਜ ਕੀਤਾ ਗਿਆ ਜੀ, ਹਾਈ ਅਥਾਰਟੀ ਵੱਲੋਂ ਸਾਨੂੰ ਲਿਖਿਆ ਹੋਇਆ ਜੀ। ਉਹਦੇ ਸੰਬੰਧੀ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲੈ ਰਹੇ ਹਾਂ, ਜੋ ਕਾਨੂੰਨ ਮੁਤਾਬਕ ਬਣ ਗਿਆ ਉਸੇ ਸਭ ਮੁਤਾਬ ਕਾਰਵਾਈ ਕੀਤੀ ਜਾਵੇਗੀ। ਅਤੇ ਕੀ ਇਹਨਾਂ ਦੇ ਅਰੈਸਟ ਵਗੈਰਾ ਪੈ ਗਈ ਹੈ? ਵੇਖੋ ਜੀ, ਹਜੇ ਪਰਚਾ ਅੱਜ ਦਰਜ ਹੋਇਆ ਅਤੇ ਸਾਰੇ ਅਰੈਸਟ ਵੀ ਪਾਵਾਂਗੇ ਅਤੇ ਆਪਾਂ ਬਿਨੀ ਨੂੰ ਲਾਂਗੇ ਸਭ ਕੁਛ। ਉਧਰ ਇਸ ਦੌਰਾਨ ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਫਗਵਾੜਾ ਦੇ ਪ੍ਰਧਾਨ ਅਨੁਰਾਗ ਮਾਨਖੰਡ ਨੇ ਦੱਸਿਆ ਕਿ ਉਹਨਾਂ ਦੇ ਵਲੰਟੀਅਰ ਵੱਲੋਂ ਇਸ ਮਾਮਲੇ ਸੰਬੰਧੀ ਸਿਵਲ ਹਸਪਤਾਲ ਦੇ SMO ਡਾਕਟਰ ਕਮਲ ਕਿਸ਼ੋਰ ਨਾਲ ਗੱਲਬਾਤ ਵੀ ਕੀਤੀ ਗਈ ਸੀ, ਪਰੰਤੂ ਕੋਈ ਵੀ ਕਾਰਵਾਈ ਨਹੀਂ ਹੋਈ। ਇਸ ਦੌਰਾਨ ਉਹਨਾਂ ਪੰਜਾਬ ਸਰਕਾਰ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਤੁਰੰਤ ਹੀ ਇਸ ਮਾਮਲੇ ਤੇ ਐਕਸ਼ਨ ਲਿਆ ਹੈ। ਹਿੰਦੁਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ, ਜੋ ਕਿ 25 ਸਾਲਾਂ ਤੋਂ ਸਮਾਜ ਸੇਵਾ ਦੇ ਖੇਤਰ 'ਚ ਕੰਮ ਕਰ ਰਹੀ ਹੈ, ਅਤੇ ਮੈਂ ਮੀਡੀਆ ਦੇ ਰਾਹੀਂ ਇੱਕ ਮੈਸੇਜ ਇਹ ਵੀ ਕਨਵੇ ਕਰਨਾ ਚਾਹੁੰਦਾ ਕਿ ਆਮ ਪਬਲਿਕ ਨੂੰ, ਕਿ ਅਸੀਂ ਸਿਰਫ ਬਲੱਡ ਡੋਨੇਸ਼ਨ ਤੱਕ ਸੀਮਿਤ ਨਹੀਂ ਹੈਗੇ। ਸਮਾਜ ਦੇ ਵਿੱਚ ਇਹਦੇ ਸੰਬੰਧਿਤ ਮੈਡੀਕਲ ਸਰਵਿਸ ਸੰਬੰਧਿਤ ਕੁਛ ਵੀ ਕੋਈ ਗਲਤ ਜਾਂ ਸਹੀ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ, ਅਸੀਂ ਉਹਨਾਂ ਦੇ ਪ੍ਰਤੀ ਵੀ ਜਾਗਰਿਤ ਤਰੀਕੇ ਨਾਲ ਕਾਰਜ ਕਰ ਰਹੇ ਹਾਂ। ਅਤੇ ਫਗਵਾੜੇ ਦੇ ਵਿੱਚ ਪਿਛਲੇ ਕੁਛ ਦਿਨਾਂ ਪਹਿਲੇ ਜਿਹੜਾ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ, ਉਹਦੀ ਸੰਖਿਆ ਲੈਂਦੇ ਹੋਏ ਸਾਡੇ ਵਲੰਟੀਅਰਸ ਨੇ ਟੀਮ ਨੇ SMO ਨੂੰ ਅਪਰੋਚ ਕੀਤੀ ਸੀਗੀ, ਅਤੇ ਕਾਫੀ ਦਿਨਾਂ 'ਚ ਅਸੀਂ ਟੱਚ ਵੀ ਸੀਗੇ, ਕੋਈ ਬੰਦ ਐਕਸ਼ਨ ਨਹੀਂ ਲਿੱਤਾ ਗਿਆ। ਅਤੇ ਮੈਂ ਇੱਕ ਜ਼ਰੂਰ ਧੰਨਵਾਦ ਕਰਨਾ ਚਾਹਾਂਗਾ ਪੰਜਾਬ ਸਰਕਾਰ ਦਾ, ਮਾਨਯੋਗ ਚੀਫ ਮਿਨਿਸਟਰ ਦਾ, ਮਾਨਯੋਗ ਸਿਹਤ ਮੰਤਰੀ ਜੀ ਦਾ, ਅਤੇ ਜਿੰਨਾ ਵੀ ਐਡਮਿਨਿਸਟ੍ਰੇਸ਼ਨ ਹੈਗੀ ਆ, ਜਿਹੜੀ ਮੈਡੀਕਲ ਐਡਮਿਨਿਸਟ੍ਰੇਸ਼ਨ ਆ, ਮੈਡਮ ਚਤਵਾਲ ਹੋ ਗਏ, ਡਰੱਗ ਇੰਸਪੈਕਟਰ ਹੋ ਗਏ, CMO ਸਾਹਿਬ ਹੋ ਗਏ, ਸਾਰਿਆਂ ਨੇ ਬਹੁਤ ਹੀ ਵਧੀਆ ਇੱਕ ਫਾਸਟ ਟਰੈਕ ਲੈਂਦੇ ਹੋਏ FIR ਲਾਂਚ ਕੀਤੀ ਹੈ, ਜੋ ਜਿਨ੍ਹਾਂ ਨੇ ਇਹ ਗਲਤ ਤਰੀਕੇ ਨਾਲ ਆਪਣੇ ਪ੍ਰੋਫੈਸ਼ਨ ਨੂੰ ਨਾ ਸਮਝਦੇ ਹੋਏ ਕਿਸੇ ਦੀ ਜਾਨ ਖਤਰੇ 'ਚ ਪਈ ਸੀ। ਉਧਰ ਇਸ ਸਾਰੇ ਮਾਮਲੇ ਤੋਂ ਬਾਅਦ ਸਿਵਲ ਸਰਜਨ ਕਪੂਰਥਲਾ ਡਾਕਟਰ ਜਸਮੀਤ ਕੌਰ ਬਾਬਾ ਸਿਵਲ ਹਸਪਤਾਲ ਫਗਵਾੜਾ ਵਿਖੇ ਪਹੁੰਚੇ, ਜਿੱਥੇ ਕਿ ਉਹਨਾਂ ਦੱਸਿਆ ਕਿ ਜਿਸ ਲੜਕੇ ਨੂੰ ਗਲਤ ਬਲੱਡ ਚੜਾਇਆ ਗਿਆ ਸੀ ਉਹ ਲੜਕਾ ਚੰਡੀਗੜ੍ਹ PGI ਵਿਖੇ ਦਾਖਲ ਹੈ ਅਤੇ ਫਿਲਹਾਲ ਠੀਕ ਠਾਕ ਹੈ। ਉਹਨਾਂ ਦੱਸਿਆ ਕਿ ਉਕਤ ਨੌਜਵਾਨ ਦੇ ਇਲਾਜ ਉੱਪਰ ਜੋ ਵੀ ਖਰਚ ਆ ਰਿਹਾ ਹੈ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਫਿਲਹਾਲ ਇਸ ਸਾਰੇ ਮਾਮਲੇ ਵਿੱਚ BTO ਡਾਕਟਰ ਹਰਦੀਪ ਸਿੰਘ ਸੇਠੀ ਤੇ ਰਵੀ ਕੁਮਾਰ ਖਿਲਾਫ਼ FIR ਦਰਜ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਜਿਹੜੀ ਟੀਮ ਉਸ ਦਿਨ ਆਈ ਸੀ ਉਹੀ ਟੀਮ ਮੁੜ ਤੋਂ ਹਸਪਤਾਲ ਵਿਖੇ ਆਵੇਗੀ ਅਤੇ ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਬਲੱਡ ਬੈਂਕ ਨੂੰ ਮੁੜ ਤੋਂ ਚਾਲੂ ਕਰ ਜਾਵੇਗੀ। ਸਿਵਲ ਸਰਜਨ ਮੁਤਾਬਕ ਸਾਰੀ ਹੀ ਰਿਪੋਰਟ ਬਣਾ ਕੇ ਭੇਜ ਦਿੱਤੀ ਜਾਵੇਗੀ ਅਤੇ ਉੱਪਰੋਂ ਜੋ ਵੀ ਆਦੇਸ਼ ਹੋਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ। ਬੈਟਰ ਹੈ ਜੀ, ਅੱਗੇ ਨਾਲੋਂ ਜਦੋਂ ਗਿਆ ਸੀਗਾ ਜਦੋਂ ਉੱਥੇ ਸ਼ਿਫਟ ਕੀਤਾ ਸੀ ਉਸ ਤੋਂ ਬਾਅਦ ਉਹਨੂੰ ਥੋੜ੍ਹੀ ਯੂਰਿਨ ਦੀ ਪ੍ਰੋਬਲਮ ਹੋ ਗਈ ਸੀ, ਬੰਦ ਹੋ ਗਿਆ ਸੀ, ਹੈ ਨਾ, ਬਟ ਹੁਣ ਉਹਦੀ ਯੂਰਿਨ ਦੀ ਆਊਟਪੁੱਟ ਜਿਹੜੀ ਇੰਪਰੂਵ ਹੋ ਗਈ ਹੈ। ਅਤੇ ਮੈਮ ਜਦੋਂ ਉਹਦਾ ਇਲਾਜ ਦਾ ਖਰਚਾ ਹੈ ਉਹ ਕੌਣ ਦੇ ਰਿਹਾ ਜੀ ਇਸ ਟਾਈਮ? ਗਵਰਨਮੈਂਟ ਕੇਅਰ ਕਰੇਗੀ ਜੀ, ਵੈਸੇ ਵੀ ਗਵਰਨਮੈਂਟ ਹੋਸਪਿਟਲ ਹੈ, ਫ੍ਰੀ ਹੁੰਦਾ ਟ੍ਰੀਟਮੈਂਟ, ਬਟ ਅਗਰ ਕੋਈ ਟ੍ਰੀਟਮੈਂਟ ਹੁੰਦਾ ਹੈ ਤਾਂ ਗਵਰਨਮੈਂਟ ਵਿਲ ਪੇ ਫੋਰ ਦੈਟ।
ਜੋ ਜਿੱਦਾਂ ਜਿੱਦਾਂ ਸਟੇਟ ਤੋਂ ਆਰਡਰਸ ਆਉਣਗੇ ਵੀ ਵਿਲ ਫੋਲੋ। ਅੱਜ ਯੂਟਿਊਬ ਉੱਪਰ ਹੀ ਆਰਡਰਸ ਆਏ ਸੀਗੇ, FIR ਲੌਂਚ ਕੀਤੀ ਗਈ। ਦੇਖੋ ਜੋ ਵੀ ਡਿਸੀਜਨ ਹੋਇਆ, ਇਨਕੁਆਇਰੀ ਹੋਈ, ਡੈਰੋਗੇਸ਼ਨ ਹੋਈ, ਉਹਦੀ ਹਿਸਾਬ ਨਾਲ ਜੋ ਸੀਗਾ ਸਾਰਾ ਕੁਛ ਰਿਕਾਰਡ ਅਸੀਂ ਉੱਪਰ ਸਟੇਟ ਨੂੰ ਭੇਜਦੇ ਹਾਂ। ਦਿਸ ਇਜ਼ ਫੋਰ ਸਟੇਟ ਟੂ ਡਿਸਾਈਡ ਕਿ ਆਪਾਂ ਕੀ ਐਕਸ਼ਨ। ਨਵੀਆਂ ਅਤੇ ਤਾਜ਼ਾ ਤਰੀਨ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ ਸਾਡਾ ਯੂਟਿਊਬ ਚੈਨਲ ਲਾਈਕ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਅਤੇ ਨਾਲ ਹੀ ਦਬਾਓ ਘੰਟੀ ਦਾ ਬਟਨ।